ਵਿੱਚ ਪੰਜਾਬੀ ਅੱਛਾ ਉਹਨਾਂ ਦੀਆਂ ਉਪਲਬਧੀਆਂ ਕੀ ਕੀਤਾ ਅਸੀਂ ਬਾਹਰ ਜਾ ਕੇ ਔਰ ਜਾਣਦਾ ਬਾਹਰ ਪੰਜਾਬੀਆਂ ਦੀ ਇਸ ਵਕਤ ਪੋਜੀਸ਼ਨ ਕੀ ਆ ਅਸੀਂ ਕਿੰਨੀਆਂ ਮਿਹਨਤਾਂ ਜੋ ਵੀ ਉਹਦੇ ਬਾਰੇ ਬੋਲੋ ਸਰ ਪੰਜਾਬੀ ਜਿੱਥੇ ਵੀ ਜਾਂਦਾ ਆਪਣੀ ਪਰਛਾਵਾਂ ਨਾਲ ਲੈ ਕੇ ਜਾਂਦਾ ਹੈ ਅੱਜ ਕੱਲ੍ਹ ਪੰਜਾਬੀ ਹਰ ਇੱਕ ਥਾਂ 'ਤੇ ਸਕਸੈਸਫੁੱਲ ਮੰਨਿਆ ਜਾਂਦਾ ਨਾ ਕਿ ਇੰਡੀਆ 'ਚ ਨਾ ਕਿ ਪੰਜਾਬ 'ਚ ਬਲਕਿ ਵਿਦੇਸ਼ਾਂ 'ਚ ਵੀ ਉਹਨੇ ਆਪਣਾ ਇੱਕ ਵੱਖਰਾ ਨਾਮ ਬਣਾ ਲਿਆ ਅਤੇ ਦੂਜੀ ਗੱਲ ਆਪਾਂ ਹੋਰ ਕਿਸੇ ਕੰਟਰੀਆਂ ਦੇ ਗੱਲਾਂ ਕਰੀਏ ਤਾਂ ਹਰ ਇੱਕ ਥਾਂ 'ਤੇ ਪੰਜਾਬੀ ਇੱਕ ਬੰਦਾ ਹੈ ਜਿਹੜੀ ਮਿਹਨਤ ਨਾਲ ਆਪਣੀ ਹਰ ਇੱਕ ਨਾਮ ਕਮਾਉਂਦਾ ਆਪਣਾ ਬਿਜ਼ਨਸ ਐਕਸਪੈਂਡ ਕਰਦੇ ਨੇ ਅੱਗੇ ਵਧਾਉਂਦੇ ਨੇ ਇਹ ਸੋਚ ਕਰਕੇ ਆਪਣੇ ਪੰਜਾਬੀ ਵਿਦੇਸ਼ਾਂ 'ਚ ਜਾ ਕੇ ਬਹੁਤ ਕਾਮਯਾਬ ਹੋਏ ਨੇ ਵਧੀਆ ਤੈਨੂੰ ਜਿੰਨਾ ਕੁ ਪਤਾ ਤੂੰ ਉਹਦੇ ਬਾਰੇ ਸਹੀ ਬੋਲਿਆ ਅੱਛਾ ਅੱਛਾ ਜਿੰਮ ਕਿੰਨਾ ਚਿਰ ਲਾਉਣਾ ਤੂੰ ਸੌਰੀ ਮੈਂ ਤੁਹਾਡੀ ਗੱਲ ਜਿੰਮ ਕਿੰਨਾ ਚਿਰ ਲਾਉਣਾ ਮੈਂ ਸਰ 2-2.5 ਘੰਟੇ ਲਾਉਣਾ ਜੀ ਮੈਨੂੰ ਸ਼ਰਟ ਲਾ ਕੇ ਤੇਰੀ ਬਾਡੀ ਵੇਖਣ ਨੂੰ ਬੜਾ ਜੀ ਕਰੀ ਜਾਂਦਾ ਤੇਰਾ ਲੱਗਦਾ ਸਰੀਰ ਮਸਕੁਲਰ ਹੈ ਢਿੱਡ ਹੈ ਨਹੀਂਗਾ ਸਰ ਢਿੱਡ ਮੇਰਾ ਬੜਾ ਆ ਗਿਆ ਜੀ ਢਿੱਡ ਹੀ ਦਿਖਾ ਦੇ ਫਿਰ ਲਾ ਦੇ ਹੁਣ ਇਹਨੂੰ ਜੇ ਨਾਲ ਲਾਈ ਫਿਰ ਵੀ ਔਖਾ ਸਰ ਮੇਰੀ ਨਾ ਟੀ ਸ਼ਰਟ ਇੱਥੋਂ ਜੇ ਐਕਸਕਿਊਜ਼ ਦੇਵੇਗਾ ਤਾਂ ਇੱਥੋਂ ਜ਼ੀਰੋ ਲੱਗੂਗਾ ਪੁਸ਼ਅਪ ਲਾ ਕੇ ਫਟਾਫਟ ਇੱਕ ਰੈਂਪ ਵਾਕ ਜਿੰਨੀ ਛੇਤੀ ਕਰ ਸਕਦਾ ਤੂੰ ਕਰਕੇ ਵਾ ਛੇ ਸੱਤ ਅੱਠ ਨੌ ਦਸ ਅਠਾਈ ਉਨੱਤੀ ਤੀਹ ਖੜਾ ਹੋ ਜਾ ਇੱਕ ਡਬਲ ਬਾਈਸੈਪਸ ਪੋਜ਼ ਮਾਰ ਕੇ ਦਿਖਾ ਦੇ ਥੈਂਕ ਯੂ ਗਗਨਦੀਪ ਸਿੰਘ ਸਤਿ ਸ਼੍ਰੀ ਅਕਾਲ ਜੀ